بکریاں دے اندر سونا ہے، مئیاں دے اندر بھی سونا ہے، جے کوئی بندہ سمجھے تے. ویری گڈ. السلام علیکم. وعلیکم السلام. بزرگو کی حال ہے تہاڈا؟ اللہ دا کرم ہے جی، تو سناؤ. الحمدللہ ماشاءاللہ. بزرگو پہلا تے اپنا نام دسو. میرا کرامت علی. کرامت صاحب کیڑے علاقے نال تعلق جی؟ اے جی میں تا کہ سیالکوٹ دے علاقے دا. اچھا سر، ماشاءاللہ تہاڈا واہ واہ سالاں دا تجربہ ہے مجھاں دی فارمنگ دا. کنے سالاں دا تجربہ جی؟ تقریباً میرا تے سن 65 تو مگروں لے گئے تجربہ. ماشاء اللہ. تو این واہ واہ سالوں کا تجربہ مجھاں کے بارے میں کی کہہ ہے کہ پاکستان کے ٹاپ برانڈ مجھاں چنگیاں مجھاں نسلی مجھاں کیڑیاں نے؟ نیلی دیا مجھاں مجھاں صحیح نے جی. جی ہاں. تو یہ نیلی کی مجھ لین واسطے پاکستان کے کہڑے علاقے میں جانے پہ؟ یہ پرا جی میں تک سائی والوں پرا میں تک چیچا وطنی اگے جا کے چیچا وطنی ساہیوال دے پرلے پاسے اگے جا کے. ٹھیک ہے. اچھا بزرگ، ساہیوال دیاں مجھاں دی وی بڑی ہی مشہوری سنی ہے. ساہیوال دیاں مجھاں دی کی مشہوری ہے؟ مشہوری ہاں. انہاں دی خاص گل کی ہے؟ چنگیاں نا مئیاں میں تے سیردیاں سادیاں ہوندیاں نے جی. مطلب ویکھن وچ سادیاں ایڈیاں سونیاں نہیں لیکن دودیاں چنگیاں. تے نیلی دیاں مجھاں دی کی خوبی ہے؟ او سونیاں چنگیاں نے، اگوں بریک سونیاں بریک سب کچھ تے دودھ بھی مدد چنگا دیں. اچھا ساہیوال دی مجھ بہتے مہینے دودھ دیندی ہے کہ نیلی راوی دی مجھ بہتے مہینے دودھ دیندی ہے؟ یہ مدد قدرت دے نظام نے کہ مدد دودھ تے ساہیوال دا مال لیا تے وہ پرے مدد جی 12 دن چھڈی ہے تے پھر سوپی گیا. ماشاء اللہ. یعنی پورے سال دودھ دے کے 12 دن بعد چھڈیا، اس تو بعد پھر سوپی ہے؟ یہ ساہیوال دی مجھ؟ ہاں جی. اچھا تہاڈے ڈیرے تے چیچا وطنی دی؟ اچھا چیچا وطنی دی ہے. تہاڈے ڈیرے تے کہے ساہیوال دی مجھ نے ود کنا دودھ دتا ہے تے کسے چیچا وطنی دی مجھ نے ود تو ود کنا دودھ دتا ہے؟ ساڈے کول تقریباً 18 19 ساہیوال دی مجھ نے یا چیچا وطنی دی مجھ نے؟ ساہیوال تے چیچا وطنی اکو ہی سمجھ لو، اکو سمجھی انہاں نوں. ٹھیک ہے، کوئی فرق نہیں ہو جائے. ٹھیک ہے. اچھا یہ دسو کہ بزرگ جی، تو مجھ لین چاہیے علاقے دے وچ، مجھ خریدن دا طریقہ دسو کہ مجھ کنج خریدنی چاہیے؟ خریدنا جی کوئی ہوں 10,00,000 روپیہ منگتا، کوئی 10 نہیں نہ دے ہلنا جی. جی دینا تے اپنا پوچھتا ہے. ٹھیک ہے. تے اور مجھ دی کیڑیاں کیڑیاں چیزاں چیک کر لینی چاہیے نے؟ تھان پاس کرو، تھان پاس کر لو، پچھوں ویکھو، منہ ویکھو جی، پٹ کے میں تا کہ منہ ویکھو کہ منہ دی چنگی ہے یا مندی ہے. اچھا بزرگ، منہ دے وچ کی چیک؟ اودے دند چیک کرنے نے؟ ہاں دند بھی چیک کرنے ہیں کہ منہ دے وچ میں تا کوئی لندی بھی ہے کہ نہیں لندی. نہیں او جڑا منہ تو کیویں پتہ لگے گا کوئی کچھ لندی ہے کہ نہیں لندی؟ میں تا کہ منہ پھڑو گے تسی جی جی تے منہ دے وچ ہاتھ دبو گے تے وہ مہی چنگی ہوے گی. اچھا اگر ہاتھ ہی نہ لوے وہ مہی کادی ہے؟ ویری گڈ. لینڈ نہیں کوئی مطلب کچھ ہے تو دینے پہ جاندی ہے. اے او چیز جی، اے او چیز ہے جڑے ساڈے اکثر کسان بھائی مس کر چھڑدے نے، بعد پچھتاندے نے. ہاں جی ہاں جی. یہ کہ مجھ دا منہ لازمی چیک، چمڑی لوگ چیک کردے نے، سنگ چیک کردے نے، تھن چیک کردے نے، منہ چیک کرو. ہاں پوچھ لو، منہ چیک کرو. ہاں چڈا تھن ہر شے چیک کردے نے. اچھا بزرگو، مئی کیڑے سوئے دی تہاڈے نزدیک بہتر رہندی ہے؟ دوسری. ٹھیک ہے. اچھا اکثر ویاپاری بھائی ساڈے کہندے نے، اکثر لوگ کہندے پئے نے کہ جو مجھاں لے کے آندے نے تے مجھاں دے جڑے جان راہ وچ ضائع ہو جاندے نے، تسی اپنا تجربہ دسو کہ مجھاں دے جان نوں صحیح سلامت لے کے آن واسطے کی کرنا چاہیے؟ تے ساری زندگی صحیح سلامتی لیندے. ماشاءاللہ. او دا کی طریقہ اختیار کردے ہو کہ جی مطلب اسیں 7 مئیاں پائیاں نے تروں دے گاں نوں منہ کیتے نے. اچھا ایک وچ ڈنڈا لایا 16 فٹی دا یا 18 فٹی دا تے تروں دے پیچھے نکار لو جی، جا اگلے پاسے بن دیو جی. نہیں جا دے اوتے نہیں چڑھدی، پاویں جو مرضی تسی کر. ویری گڈ، جا بچ جائے گا. ہاں ٹھیک ہے. اچھا بزرگو، تہاڈے تجربے تو فائدہ اٹھاندے ہاں، مجھ دے دودھ ودھان واسطے بہترین خوراک کیڑی ہے؟ روٹی. روٹی؟ ہاں جی روٹی بہترین ہے. روٹی کرا کرا کوڑی کھال. کوڑی کھال؟ ہاں جی اہیں تے اوہی استعمال کرنے ہیں بابا. تے بزرگو، روٹی کرا تے کوڑی کھال استعمال کرن دا کی طریقہ ہے؟ مجھ نو کیڑی مقدار وچ دئی دے؟ مطلب کرا جڑا ہے نا جی، کوڑی کھال مطلب اونوں شیڑ لبو، کوڑی کھال تے کرے جی، او دا پانی جڑا ہے جی او کرے دے وچ پانا. اچھا روٹی الگ دا شیڑ دی. اچھا اونوں روٹی نو کڈ کے جی تے مطلب او دے وچ مکس کرن. اچھا او دا پانی ہے نا روٹی دا، او باہر سوچ.
ਉਸ ਬਾਹਰ ਸੁੱਟੇ ਵਿੱਚ ਕੀ ਹਕਮਤ ਹੈ? ਉਹ ਇਸ ਵਜ੍ਹਾ ਨਾਲ ਉਹਦੀ ਜਿਹੜੀ ਗਰਮ ਤਬੀਅਤ ਹੁੰਦੀ ਹੈ ਨਾ ਰੋਟੀ ਦੀ, ਹਾਂ ਉਹ ਮਤਲਬ ਪਾਣੀ ਰੋਲ ਛੜੀਏ, ਰੋਟੀ ਜਿਹੜੀ ਹੈ ਨਾ ਖਾਸ ਉਹ ਮਤਲਬ ਫੜ ਕੇ ਤੇ ਮਤਲਬ ਉਹ ਵੈਰੀ ਗੁੱਡ। ਉਂਝ ਵੀ ਜਿਹੜੀ ਕੋਈ ਫਫੂੰਦੀ ਹੈ ਕੋਈ ਜਾਲਾ ਸ਼ਾਲਾ ਵੀ ਧੁੱਚ ਜਾਂਦਾ ਹੈ, ਉਹ ਪਾਣੀ ਗੰਦਾ ਹੋ ਜਾਂਦਾ, ਠੀਕ ਹੈ। ਅੱਛਾ ਬਜ਼ੁਰਗੋ, ਮੱਝਾਂ ਦੀਆਂ ਬਿਮਾਰੀਆਂ ਕਿਹੜੀਆਂ ਕਿਹੜੀਆਂ ਪਾਕਿਸਤਾਨ ਵਿੱਚ ਲੱਗਦੀਆਂ ਨੇ ਇਹਨਾਂ ਨੂੰ? ਪਾਕਿਸਤਾਨ 'ਚ ਜੀ ਮਤਲਬ ਮਹੀਂ ਖਲੋ ਜਾਂਦੀ ਹੈ, ਅੱਛਾ ਪੱਠੇ ਨਹੀਂ ਖਾਂਦੀ। ਅੱਛਾ ਪੱਠੇ ਨਹੀਂ ਖਾਂਦੀ, ਇਹ ਵੀ ਇੱਕ ਬਿਮਾਰੀ ਹੈ। ਹਾਂਜੀ ਜੀ, ਉਹ ਮਤਲਬ ਬੁਖਾਰ ਹੋ ਜਾਂਦਾ, ਬੁਖਾਰ ਹੋ ਜਾਂਦਾ, ਬੁਖਾਰ ਹੋ ਜਾਂਦਾ ਅਤੇ ਇਹਨੂੰ ਮਤਲਬ ਜੀ ਅਸੀਂ ਤਾਂ ਆਪੇ ਇਸਤੇਮਾਲ ਕਰ ਲੈਂਦੇ ਹਾਂ, ਕੋਈ ਟੀਕਾ ਲਾ ਲਓ ਮਤਲਬ 5 ਗ੍ਰਾਮ ਦਾ ਜੀ, ਹੋਰ ਮਤਲਬ ਇਸਤੇਮਾਲ ਕਰ ਲੈਂਦੇ ਹਾਂ ਆਪੇ ਹੀ ਜੀ, ਮੋਟੀ ਇਲਾਚੀ ਇਹ ਉਹ ਮਤਲਬ ਅਸੀਂ ਦੇ ਲੈਂਦੇ ਹਾਂ ਜੀ ਜੀ। ਅਸੀਂ ਤਾਂ ਕਦੇ ਡਾਕਟਰ ਨੂੰ ਆਈ ਤੱਕ ਦੱਸਿਆ ਹੀ ਨਹੀਂ ਕਿ ਮਤਲਬ ਕਿ ਮਹੀਂ ਸਾਡੀ ਮਤਲਬ ਬਿਮਾਰ ਹੈ ਜਾਂ। ਵੈਰੀ ਗੁੱਡ। ਅੱਛਾ ਬਜ਼ੁਰਗੋ, ਮੱਝ ਪੱਠੇ ਖਾਣਾ ਛੱਡ ਛੱਡਦੀ ਹੈ, ਬੁਖਾਰ ਹੋ ਜਾਂਦਾ, ਇਹਦੇ ਇਲਾਵਾ ਵੀ ਕੋਈ ਬਿਮਾਰੀਆਂ ਨੇ? ਹਾਂਜੀ, ਇਹਦੇ ਇਲਾਵਾ ਵੀ ਬਿਮਾਰੀਆਂ ਹਨ ਕਿ ਮਤਲਬ ਕਿ ਮਹੀਂ ਮਤਲਬ ਕਿ ਕੋਈ ਮੁਸ਼ਲਾਂ ਝਾੜ ਛੱਡਦੀਆਂ ਨੇ ਜੀ, ਵੇਖੋ ਨਾ ਸਭ ਕੁਝ ਕਰਦੀਆਂ ਨੇ ਮੇਰੀ ਗੱਲ ਸੁਣ ਜੀ। ਅਸੀਂ ਥੋਰ ਆ ਜਾਂਦੀ ਹੈ ਜੀ, ਥੋਰ ਦੇ ਬਗੈਰ ਨਾਲ ਮਤਲਬ ਕਿ ਮਹੀਂ ਨੂੰ ਤੇਲ ਦਿੰਦੇ ਰਹੋ, 12 ਮਹੀਨੇ ਦਿੰਦੇ ਰਹੋ, ਮਹੀਂ ਮੈਨੂੰ ਥੋਰ ਨਹੀਂ ਆਏਗੀ ਜੀ। ਮਾਸ਼ਾ ਅੱਲਾ। ਅੱਛਾ ਬਜ਼ੁਰਗੋ, ਇਹਦੇ ਇਲਾਵਾ ਹੋਰ ਡਾਕਟਰ ਨਹੀਂ ਇਲਾਜ ਕਰ ਸਕਦਾ, ਡਾਕਟਰ ਇਲਾਜ ਨਹੀਂ? ਅੱਛਾ ਤੁਸੀਂ ਫਿਰ ਦੇਸੀ ਨੁਸਖਿਆਂ ਦਾ ਨਾਰਾ ਮਾਰੋਗੇ ਕਿ ਜਾਂ ਕਹੋਗੇ ਡਾਕਟਰ ਚੰਗਾ? ਅਸੀਂ ਤਾਂ ਮਤਲਬ ਕਿ ਦੇਸੀ ਨਾਰੇ ਹੀ ਮਾਰਨੇ ਹਾਂ, ਅਸੀਂ ਤਾਂ ਦੂਸਰਾ ਨਾਰਾ ਹੀ ਨਹੀਂ ਕਦੇ ਮਾਰਿਆ। ਮਾਸ਼ਾ ਅੱਲਾ, ਡਾਕਟਰ ਨਾਲ ਜ਼ਬਰਦਸਤ। ਅੱਛਾ ਬਜ਼ੁਰਗ, ਹੁਣ ਹੈ ਵੀ ਦੱਸੋ ਤੁਹਾਡੇ ਡੇਅਰੀ ਫਾਰਮ ਦੀ ਸਭ ਤੋਂ ਸੋਹਣੀ ਚੀਜ਼ ਮੈਨੂੰ ਤੁਹਾਡਾ ਬਰੀਡਰ ਲੱਗਿਆ। ਹਾਂਜੀ ਹਾਂਜੀ। ਚੰਗਾ ਬਰੀਡਰ ਲੈਣਾ ਡੇਅਰੀ ਫਾਰਮ ਵਾਸਤੇ ਕਿੰਨਾ ਕੁ ਜ਼ਰੂਰੀ ਹੈ? ਜ਼ਰੂਰੀ ਜੀ, ਉਹ ਤਾਂ ਆਪਣੀ ਤਬੀਅਤ ਨਾਲ ਹੈ, 5 ਲੱਖ ਦਾ ਵੀ ਲੋਕ ਲੈ ਲੈਂਦੇ ਆ, 4 ਲੱਖ ਦਾ ਵੀ ਲੈ ਲੈਂਦੇ ਆ, 3 ਲੱਖ ਦਾ ਵੀ ਲੈ ਲੈਂਦੇ ਆ, 2.5 ਲੱਖ ਦਾ ਵੀ ਲੈ ਲੈਂਦੇ ਆ, ਮੇਰੀ ਗੱਲ ਸੁਣੋ ਜੀ, ਉਹ ਤਾਂ ਆਪਣੀ ਆਪਣੀ ਮਰਜ਼ੀ ਹੈ ਕਿਸੇ ਦੀ ਜੀ। ਹਾਂਜੀ, ਚੰਗਾ ਬਰੀਡਰ ਹੋਏਗਾ ਤੇ ਕੋਈ ਨਸਲ ਚੰਗੀ ਹੋਏਗੀ, ਨਸਲ ਚੰਗੀ ਹੋਏਗੀ, ਦੁੱਧ ਚੰਗਾ ਦੇਣਗੇ, ਦੁੱਧ ਚੰਗਾ ਹੋਏਗਾ। ਅੱਛਾ ਜ਼ਰੂਰ, ਹੋਰ ਵੀ ਕੋਈ ਪਿੱਛਾ ਮਾਰਨ ਦਾ ਕੋਈ ਨੁਸਖਾ ਜਾਂ ਥਣ ਬੰਦ ਹੋ ਜਾਣ ਦਾ ਵੀ ਕੋਈ ਦੇਸੀ ਨੁਸਖਾ ਦੱਸ ਛੱਡੋ ਸਾਡੇ ਵਿਊਵਰਸ ਨੂੰ? ਹਾਂਜੀ, ਅਗਰ ਥਣ ਬੰਦ ਹੋ ਜਾਣ ਤਾਂ ਕੀ ਕਰਨਾ ਚਾਹੀਦਾ? ਅਸੀਂ ਤਾਂ ਬਾਦਸ਼ਾਹ ਲਾਲ ਮਿਰਚਾਂ ਦਿੰਦੇ ਜੀ, ਲਾਲ ਮਿਰਚਾਂ, ਲਾਲ ਮਿਰਚਾਂ ਉਹ ਕਿੰਜ ਦੇਈਏ, ਕੋਰਾ ਸ਼ਰਾ ਦੇਈਏ, ਮਈਆਂ ਮਦਦ ਖਾਨ ਠੀਕ ਕਰ। ਅੱਛਾ ਜ਼ਰੂਰ, ਲਾਲ ਮਿਰਚ ਕਿੰਜ ਦੇਈਦਾ ਦਾ ਤਰੀਕਾ ਵੀ ਦੱਸੋ। ਉਹ ਲਾਲ ਮਿਰਚ ਇੰਜ ਮਤਲਬ ਕਿ ਤੇਲ ਦੇ ਵਿੱਚ ਪਾ ਲਵੋ, ਤੇਲ ਦੇ ਵਿੱਚ ਪਾ ਲਵੋ, ਤੇਲ ਦੇ ਵਿੱਚ ਪਾ ਕੇ ਉਹਨੂੰ ਗੜਕਾ ਲਵੋ ਜੀ ਜੀ, ਲਾਲ ਮਿਰਚ ਜੀ ਉਹਨੂੰ ਗੜਕਾ ਕੇ ਮਹੀ ਨੂੰ ਦਵੋ, ਅਤੇ ਇੱਕ ਮੱਝ ਨੂੰ ਕਿੰਨੇ ਕੁ ਸਿਰ ਕਿੰਨੀ ਕੁ ਮਿਕਦਾਰ ਵਿੱਚ? ਅੱਧ ਪਾ ਮਤਲਬ ਕਿ ਇੱਕ ਦਿਨ ਛੱਡ ਕੇ ਅਤੇ ਇੱਕ ਦਿਨ, ਹਰ ਇੱਕ ਦਿਨ ਛੱਡ ਕੇ ਦੂਸਰੇ ਦਿਨ ਅੱਧ ਪਾ, ਬੜੀ ਹੈ। ਅਤੇ ਕਿੰਨੇ ਕੁ ਦਿਨ ਇਹ ਕੰਮ ਕਰਨਾ ਪਏਗਾ? ਇਹ ਮਤਲਬ ਕਿ ਆਪਣੀ ਮਰਜ਼ੀ ਨਾਲ, ਭਾਵੇਂ ਮਤਲਬ ਪੂਰਾ ਸਾਲ ਕਰਦੇ ਰਹੋ, ਮਹੀਂ ਨੂੰ ਜ਼ਹਿਰ ਨਹੀਂ ਹੋਏਗਾ, ਬਾਈ ਨਹੀਂ ਹੋਏਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਵੈਰੀ ਗੁੱਡ, ਯਾਨੀ ਕਿ ਤਾਂ ਨੁਕਸਾਨ ਕੋਈ ਨਹੀਂ, ਉਂਝ ਵੀ ਕਰਦੇ ਰਹਿਣਾ ਚਾਹੀਦਾ, ਉਂਝ ਵੀ ਕਰਦੇ ਰਹਿਣਾ, ਵੈਰੀ ਗੁੱਡ। ਅੱਛਾ ਬਜ਼ੁਰਗ, ਮੱਝ ਦੇ ਪਿੱਛਾ ਮਾਰਨ ਦਾ ਵੀ ਆਮ ਮਸਲਾ ਸਾਹਮਣੇ ਆਉਂਦਾ, ਇਹਦਾ ਇਲਾਜ ਕਿੰਝ ਕਰਨਾ ਚਾਹੀਦਾ? ਪਿੱਛਾ ਮਾਰਨ ਦਾ ਜੀ ਮਤਲਬ ਅਸੀਂ ਤਾਂ ਆਈ ਤੀਕਰ ਸਾਡੇ ਕੋਲ ਤਾਂ ਪਿੱਛਾ ਮਾਰਿਆ ਵੀ ਕਿਸੇ ਨੇ, ਅੱਛਾ, ਅਤੇ ਜੇ ਮਾਰੇ ਮੂਰੇ ਤਾਂ ਅਸੀਂ ਆਪਣਾ ਹੀ ਮਤਲਬ ਇਸਤੇਮਾਲ ਕਰ ਲੈਂਦੇ ਹਾਂ, ਕੋਈ ਮਤਲਬ ਨੁਸਖਾ ਨਕਸ਼ਾ, ਕੋਈ ਨੁਸਖਾ ਦੱਸ ਛੱਡੋ ਨਾ, ਮਤਲਬ ਵਿਊਵਰਸ ਨੂੰ, ਬੇਸ਼ੁਮਾਰ ਲੋਕ ਜਾਣਨਾ ਚਾਹੁੰਦੇ ਨੇ ਕਿ ਨੁਸਖਾ ਵੀ ਕੋਈ ਦੱਸੋ। ਹਾਂਜੀ ਹਾਂਜੀ, ਅਤੇ ਕੀ ਨੁਸਖਾ ਹੋਣਾ ਚਾਹੀਦਾ ਇਹਦਾ? ਨੁਸਖਾ ਇਹਦਾ ਇਹੋ ਹੀ ਆ ਕਿ ਮਤਲਬ ਅਸੀਂ ਤਾਂ ਕਈ ਵਾਰੀ ਮਈਆਂ ਨੇ ਪਿੱਛਾ ਪਿੱਛਾ ਮਾਰਿਆ ਨਾ ਜੀ, ਬਰਫ਼ ਘੁੱਟ ਕੇ, ਬਰਫ਼ ਘੁੱਟ ਕੇ, ਅੱਛਾ ਬਿਲਕੁਲ, ਮਾਸ਼ਾ ਅੱਲਾ ਜ਼ਬਰਦਸਤ, ਅੱਛਾ ਅੱਛਾ, ਉਹਦੇ ਨਾਲ ਵੀ ਠੀਕ ਹੋ ਜਾਂਦਾ। ਲਓ ਜੀ, ਇਹ ਪਹਿਲੀ ਟ੍ਰਿਕ ਹੈ, ਪਹਿਲਾ ਦੇਸੀ ਨੁਸਖਾ ਹੈ ਜਿਹੜਾ ਇਸ ਤੋਂ ਪਹਿਲਾਂ ਕਿਸੇ ਨੇ ਦੱਸਿਆ, ਮਾਸ਼ਾ ਅੱਲਾ, ਠੀਕ ਹੈ। ਬਜ਼ੁਰਗੋ, ਇਹਦੇ ਇਲਾਵਾ ਹੋਰ ਦੱਸੋ ਕਿ ਇੱਕ ਮੱਝ 'ਤੇ ਰੋਜ਼ ਦਾ ਕਿੰਨਾ ਕੁ ਖਰਚਾ ਕਰਕੇ ਉਹਨੂੰ ਪਾਲਣਾ ਚਾਹੀਦਾ? ਬਾਅਦ ਲੋਕ ਕਹਿੰਦੇ ਨੇ ਇੱਕ ਮੱਝ 'ਤੇ ਰੋਜ਼ ਦਾ 400 ਖਰਚਾ ਆਉਂਦਾ, ਬਾਅਦ ਕਹਿੰਦੇ ਨੇ 500 ਆਉਂਦਾ, ਬਾਅਦ ਕਹਿੰਦੇ ਨੇ 200 ਆਉਂਦਾ, ਤੁਹਾਡੇ ਤਜਰਬੇ ਵਿੱਚ ਇੱਕ ਮੱਝ 'ਤੇ ਰੋਜ਼ ਦਾ ਖਰਚਾ ਕਿੰਨਾ ਕੁ ਆਉਂਦਾ ਅਤੇ ਦੁੱਧ ਕਿੰਨਾ ਕੁ ਦੇ ਜਾਂਦੀ ਹੈ? ਅਸੀਂ ਤਾਂ ਸਾਡਾ ਪੱਠਾ ਦੱਸਾਂ ਆਪਣੇ ਘਰ ਦਾ ਜੀ, ਸਭ ਕੁਛ ਜੀ, ਅਸੀਂ ਤਾਂ 200 ਰੁਪਈਆ ਮਹੀਂ ਨੂੰ ਵੰਡਾ ਪਾਈਏ ਨਾ, ਸਾਡੀਆਂ ਮਹੀਆਂ ਉਹਨੇ ਦੂਰ ਕਰਦੀਆਂ। ਜ਼ਬਰਦਸਤ, ਤੁਸੀਂ ਵੰਡਾ ਕੋਈ ਨਹੀਂ ਪਾਉਂਦੇ? ਵੰਡਾ ਪਾਉਂਦੇ, ਉਹ ਤੁਸੀਂ ਪਾਉਂਦੇ ਰੋਟੀ ਅਤੇ ਕਰਾ ਅਤੇ ਖਲ? ਹਾਂ, ਅਤੇ ਇਹ ਤਕਰੀਬਨ 200 ਰੁਪਏ ਵਿੱਚ ਪੈਂਦਾ, ਅਤੇ ਇੱਕ ਮੱਝ ਉਸ ਹਿਸਾਬ ਨਾਲ 200 ਰੁਪਏ ਖਰਚ ਤੋਂ ਬਾਅਦ ਬਾਕੀ ਦਾ ਦੁੱਧ ਦਾ ਪ੍ਰੋਫਿਟ ਪ੍ਰੋਫਿਟ ਹੈ। ਅੱਛਾ ਬਜ਼ੁਰਗੋ, ਤੁਹਾਡੇ ਇਲਾਕੇ ਦੇ ਵਿੱਚ ਦੁੱਧ ਦਾ ਕੀ ਰੇਟ ਚੱਲਦਾ ਪਿਆ? 100 ਰੁਪਏ। 100 ਰੁਪਈਆ, ਕੀ ਸਮਝਦੇ ਹੋ ਕਿ ਮਹਿੰਗਾਈ ਦੇ ਦੌਰ ਵਿੱਚ ਦੁੱਧ ਦਾ ਰੇਟ ਠੀਕ ਹੈ ਜਾਂ ਘੱਟ ਹੈ? ਠੀਕ ਹੈ, ਅਤੇ ਜਿਹੜੇ ਲੋਕ ਇਹ ਵੀ ਨਾਸ਼ੁਕਰੀ ਕਰਦੇ ਨੇ ਕਿ ਦੁੱਧ ਦਾ ਰੇਟ ਘੱਟ ਹੈ, ਕਰਦੇ ਨੇ, ਤੁਸੀਂ 100 ਰੁਪਏ 'ਤੇ ਮੁਤਮੈਨ ਹੋ? 100 ਰੁਪਏ। ਵੈਰੀ ਗੁੱਡ। ਅੱਛਾ ਬਜ਼ੁਰਗੋ, ਹੁਣ ਬੇਸ਼ੁਮਾਰ ਪਾਕਿਸਤਾਨੀ, ਬੇਸ਼ੁਮਾਰ ਦੁਨੀਆ ਤੋਂ ਕਿਸਾਨ ਭਾਈ ਤੁਹਾਨੂੰ ਵੇਖਦੇ ਪਏ ਨੇ, ਤੁਸੀਂ ਮੱਝਾਂ ਦੇ ਕਾਰੋਬਾਰ ਜਾਂ ਮੱਝਾਂ ਦੀ ਫਾਰਮਿੰਗ ਦੇ ਹਵਾਲੇ ਨਾਲ ਉਹਨਾਂ ਨੂੰ ਮਤ ਮਸ਼ਵਰਾ ਕੀ ਦਿਓਗੇ? ਮਤ ਮਸ਼ਵਰਾ ਇਹੋ ਹੀ ਆ ਕਿ ਮਤਲਬ ਕਿ ਕੋਈ ਕਾਰੋਬਾਰ ਕੋਈ ਵੀ ਕਰੀਏ ਜੀ ਜੀ,
جس ویلے میں تھا دو چار مجھاں جا پانچ جا دس دساں مجھاں تو کتے ہوئے نا تو پھر انہوں پرافٹ ہو سکتی ہے تھلے پرافٹ نہیں ہو سکتی ویری گڈ گور دی گل تجربے دی گل ہی ہے بزرگو اللہ تعالیٰ دی ذات تہانوں صحت تندرستی والی لمبی زندگی دے تسی بڑیاں ودیاں گلاں ساڈے نال شیئر کیتیاں نے تہاڈی بہت بہت مہربانی